ਬਿਲਕੁਲ ਤੇ ਬੱਦਲ ਅੱਜ ਹੋਇਆ ਹੈ ਸਵੇਰੇ ਬਹੁਤ ਜ਼ਿਆਦਾ ਪਰ ਗਰਮੀ ਹੈਗੀ ਆ ਤੇ ਗਰਮੀ ਬਹੁਤ ਜ਼ਿਆਦਾ ਹੈਗੀ ਆ ਬਹੁਤ ਹੀ ਜ਼ਿਆਦਾ ਗਰਮੀ ਹੈ ਤੇ ਹੁਣ ਆਪਾਂ ਘਰੇ ਹੀ ਗਏ ਸ਼ਾਮ ਦਾ ਟਾਈਮ ਹੋ ਗਿਆ ਤੇ ਮੰਮੀ ਵੀ ਕਹਿੰਦੇ ਆਪਾਂ ਘੁੰਮਣ ਚੱਲਦੇ ਆ ਤੇ ਇਹ ਵੀ ਜਿੱਦ ਫੜ ਕੇ ਬੈਠੇ ਆਪਾਂ ਘੁੰਮਣ ਚੱਲਾਂ ਹਾਂ ਤੇ ਇਹਨੂੰ ਲੱਗੀ ਆ ਭੁੱਖ ਹਾਂਜੀ ਲੱਗੀ ਆ ਦੱਸੋ ਸਭ ਨੂੰ ਭੁੱਖ ਲੱਗੀ ਆ ਬਹੁਤ ਜ਼ਿਆਦਾ ਭੁੱਖ ਲੱਗੀ ਆ ਬਹੁਤ ਜ਼ਿਆਦਾ ਸੋ ਹੁਣ ਆਪਾਂ ਖਾਣ ਜਾਵਾਂਗੇ ਇੱਥੇ ਦਾ ਸਪੈਸ਼ਲ ਇੱਕ 버ਗਰ ਆ ਤੁਹਾਨੂੰ ਵੀ ਜ਼ਰੂਰ ਦੱਸਾਂਗੇ ਸਾਨੂੰ ਪਰਸਨਲੀ ਬਹੁਤ ਜ਼ਿਆਦਾ ਪਸੰਦ ਆ ਇਹਦਾ ਦੇ ਨਾਲ ਨਾਲ ਪਸੰਦ ਹੋ ਹੀ ਗਿਆ ਮੈਂ ਫਸਟ ਮੈਨੂੰ ਇਹਦਾ ਪਹਿਲਾਂ ਖਵਾਇਆ ਸੀਗਾ ਜਿੱਥੋਂ ਇਹ ਖਾਂਦੇ ਹੁੰਦੇ ਸੀਗੇ ਤਾਂ ਮੈਨੂੰ ਬਹੁਤ ਅੱਛਾ ਲੱਗਦਾ ਉਹ 버ਗਰ ਤੇ ਉੱਥੇ ਆਪਣੇ ਮੁਹਾਲੀ ਚੰਡੀਗੜ੍ਹ ਚ ਉਹਦਾ 버ਗਰ ਨਹੀਂ ਮਿਲਦਾ ਬਿਲਕੁਲ ਅੱਜ ਆਪਾਂ ਉਹ ਖਾਣ ਜਾਵਾਂਗੇ ਤੇ ਨਾਲ ਲੈ ਕੇ ਜਾਵਾਂਗੇ ਮੰਮਾ ਨੂੰ ਤੇ ਅਭਨੀਤ ਅੱਜ ਗਈ ਹੋਈ ਹੈ ਡਿਊਟੀ ਤੇ ਬਾਕੀ ਵੀ ਪਾਪਾ ਬਿਜ਼ੀ ਆ ਸੋ ਇਸ ਕਰਕੇ ਅਸੀਂ ਤਿੰਨੋਂ ਹੀ ਅੱਜ ਜਾਵਾਂਗੇ ਅੱਜ ਪਾਪਾ ਨੂੰ ਅੱਜ ਮੰਮੀ ਦੇ ਨਾਲ ਘੁੰਮ ਕੇ ਹਾਂ ਅੱਜ ਪਾਪਾ ਸਾਨੂੰ ਸਪੈਸ਼ਲ ਡਿਸ਼ ਬਣਾ ਕੇ ਖਵਾਉਣ ਲੱਗੇ ਆ हाँ। ते कहने तुसी आए हो पापा बहुत ज्यादा खुश ने ना स्पेशल डिश बनेगी वो तुम दिखावांगे है ना सो आज के व्लॉग नु लाइक शेयर कमेंट जरूर करियो ते चैनल नु सब्सक्राइब भी जरूर कर लियो हुन आपां चलदे जरा लेट नहीं करदे आ देखो साडे पिंड च भी बई बन बुन टुट गए सूआ है ना इहनू सूआ कहिंदे आ ते इहदा बन टुट गया हुण पता नहीं क्या होऊगा बस रब ही रख रखे ते आपां हुण चले आ पिंडू शहर नु मार्केट इधर मम्मी भी नाल बैठे इधर मेरे पति देव बैठे मम्मी कित्थे चले आपां बेटा आपां चले रंजीत एवेन्यू इस बारी होया मतलब सानू 5-6 महीने हो गए आए नहीं है ना मम्मी हुणी उत्थे आ जांदे हुंदे सीगे तां करके साडा चक्कर लग्गिया नहीं कुछ बिजी हुंदे सीगे बर्गर खादे नूं 5-6 महीने काफी देर रह के जाना ओनू 7-8 महीने हो गए उसका साढ़े 2 चक्कर लगे चलो खुश रहो नजर ना लगे रिश्ते फोटो भी खेच दें बाकी वाहेगुरु खुश रखे तुम दोनों नजर ना लगे दोनों रिश्ते स्पेशली है ना क्योंकि सस नूं दा प्यार मावां धीआं वर्गा प्यार होना चाहिए है ना सो तां करके नाम नहीं लेदा चलो मजाक सी आप तो लगे रहते बाकी आप रिश्ता भी दिखावांगे खट्टे मिठे लड्डू भी खावांगे बर्गर का पाउडर देता उधर सामने राकेश बेस्ट बर्गर इन रंजीत एवेन्यू है ना हुण आपां बर्गर की वेट कर रहे हैं
ਉਹਨ ਤਾਂ ਕਹਿੰਦੇ ਨੇ ਮੂੰਹ ਵੇਖੋ ਭੁੱਖ ਲੱਗੀ ਭੁੱਖ ਲੱਗੀ ਹਾਂ ਲੱਗੀ ਹੈ ਖਾਣਾ ਦੇ ਦੋ ਮੈਨੂੰ ਵੀ ਲੱਗੀ ਹੈ ਇਹ ਭੁੱਖ ਲੱਗੀ ਹੈ ਬਰਗਰ ਦੇ ਦੋ ਹਾਂ ਚਲੋ ਹੋਰ ਵਧੀਆ ਤੁਸੀਂ ਸੁਣਾਓ बर्गर अपना आ गया। बहुत टाइम बाद बर्गर आया अपना। भाई ने काफी लेट करता। पढ़ो गड्डी चलते हैं। ये क्या है? ये बहुत घैंट स्प्रिंग रोल है ना। एक बर्गर एक स्प्रिंग रोल आप शुरू तो ट्राई किए जिदा मैं फिर इन्हों भी ट्राई कराए तो अनु मम्मी होना ना बड़े स्प्रिंग रोल भी बहुत जबरदस्त था। हाँ। रणजीत एम जरूर आओ ठीक है। ये मेनू ब्लॉक पता नहीं ये केड़ा है। बाकी ये रोज गार्डन दे नियर अबाउट ही है। राकेश चाइनीज एंड फास्ट फूड बहुत घैंट होंगे यार। ये स्प्रिंग रोल माशाला माशाला होंगे। ते सिंह टैटूज वाली मार्केट है। हाँ खाओ फिर करो इंजॉय। ਆਪਾਂ ਆ ਗਏ ਹੁਣ ਕੱਪੜੇ ਲੈਣ। ਜਿਹੜੇ ਪ੍ਰੈਸ ਕਰਨ ਨੂੰ ਕੱਪੜੇ ਦਿੱਤੇ ਸੀ ਤੇ ਇੱਥੇ ਨੇੜੇ ਹੀ ਮਾਰਕੀਟ ਸੀਗੀ ਔਰ ਉਹਦੇ 'ਚ ਹੀ ਜਵੈਲਰ ਸੀਗਾ ਜਿਹਦੇ ਤੋਂ ਆਪਾਂ ਕੋਕਾ ਲੈਣਾ ਸੀਗਾ। ਪਰ ਠੀਕ ਹੈ ਪਰ ਜਿਹੜਾ ਪੈਸੇ ਕਿੰਨੇ ਹੋ ਗਏ ਪਿਛਲੇ ਦੇ ਦਿਏ ਥੇ? ਉਹ ਤਾਂ ਦੇ ਗਈ ਪਤਾ ਨਹੀਂ ਮੇਰੇ ਕੋ ਨਹੀਂ ਪਤਾ। ਅਵਨੀਤ ਦੇ ਦਿਏ ਥੇ ਨਾ 55 ਨਹੀਂ ਦਿਏ ਥੇ। 55 ਨਹੀਂ ਦਿਏ ਥੇ? ਹਾਂ 10 ਦਿਏ ਥੇ ਇੱਕ ਸੂਟ ਕਰਾਏ ਥੇ ਤੋ। अच्छा हाँ मेरे वाला सूट हुआ था। इसके कितने हो गए? इसके 25 हो गए। 80 रुपया दे दो मुझे टोटल। 80 रुपया हो गए। 80 रुपया दे दो। मेरे पर्स में दे दो। ते लो जी हिसाब किताब हो गया पूरा। 80 रुपये बनते हैं ना तो आप 80 रुपये दे देने हैं। ये पे होने दे दो। नेरा हो गया। नेरा बिल्कुल नेरा नेरा आ गया। ਤੇ ਆਪਾਂ ਉਹਦੇ ਕੋਲ ਜਵੈਲਰ ਕੋਲ ਗਏ ਸੀ ਪਰ ਜਵੈਲਰ ਦੀ ਸ਼ਾਪ ਬੰਦ ਸੀ ਇਸ ਕਰਕੇ ਕੋਕਾ ਅੱਜ ਕੈਨਸਲ ਹੋ ਗਿਆ। ਕੋਕਾ ਆਪਾਂ ਲਵਾਂਗੇ ਕੱਲ ਨੂੰ ਹਨਾ ਸਵੇਰੇ ਲਵਾਂਗੇ। ਹਾਂ ਸਵੇਰੇ ਲਿਆ ਹੈ ਕੁੱਲਾ। ਹਾਂ ਦੇ ਦੇ ਤਾਂ। ਹਾਏ ਮੇਰੇ ਘਰ ਵਾਲੇ ਦੀ ਹਿੰਦੀ ਕਿੱਡੀ ਸੋਹਣੀ। ਕਿਉਂਕਿ ਨੇਰੇ ਨੇਰੇ ਚਾ ਰਹੇ। 20 ਰੁਪਿਆ ਹੈ ਖੁੱਲਾ। ਆ ਹੁਣ ਜਾਗ ਗਏ। ਨਹੀਂ ਜਿੱਦਾਂ ਉਹ ਬੋਲਦੇ ਪਏ ਮੈਂ ਉਦਾਂ ਉਹਨਾਂ ਨੂੰ ਕਹਿ ਫਿਰ। ਹਾਂ 20 ਰੁਪਿਆ ਹੈ ਨਾ ਉਹਨਾਂ ਕੇ ਪਾਸ ਖੁੱਲਾ लेके आ रहे हैं। सही नहीं बोला? सही बोला मजाक कर दी। उदा तो कैंट हिंदी बोल लंदे आ। अभी तो मुझे आ गई है पहले नहीं आती थी मुझे। हां अभी तो आने लग गई है आपको। चलो हुन आपा घर ही जावांगे ते। हां यार खांसी आ गई। थक गया जी हैना घूमदे घूमदे। घर जाके होवांगे फ्रेश ती दोनों भी बैठे आ। हुन आपा सवेरे आवांगे फिर कोका लेना हैना भाई। हां कोके ला बंद हो गया। सवेरे लांगे टाइम ठीक है। 20 रुपया आ गया। हाँ, बरकत ज्यादा चलो हम घर चलिए। मैं मम्मी वास्ते क्रिस्पी आलू बना रहा जीरा आलू। अच्छा जीरा आलू बना रहा है। वाह आज सैडली पापा ने बनाए आ चिकन ते मम्मी चिकन नहीं खांदे सो इस करके जस हुन मम्मी ले बना रहे आ जीरा आलू। हां बन गए और सारा बन गया। ते उधर मम्मी पीछे की करन लगे है। मम्मी आटा गूंदे पे। मम्मी आटा गूंदे पे ते चावल रखे है आपा। मम्मी किदा दा लगदा पे आज मुंडा सब्जी बना रहा थडे लिए? सिखाती हूं मैं देखो। अच्छा पहला सीखा थी मैंने तो बढ़ा के पहला खवाई है। मम्मी ना तेनु आ बना के खवा। मम्मी ना तेनु आ बना के खवा। मेरा पुत्र कहंदा तू मम्मी ना तेनु कल बटर चिकन बटर सॉरी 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 ओ नहीं बटर पनीर मसाला। बटर पनीर मसाला पहला बनाऊंगा रहेगा। हां बन जरो तेनु और बनाऊंगा खवाइयां। हां टेस्ट और बढ़िया होगा। पहला हां पहला ए तो मैं भी कहनी मैगी ते पास्ता। पास्ता तो मेरे कोल दी जस वर्गा नहीं बनदा। पास्ता बहुत टेस्टी बनांदा है ना। हां भाई तारीफा हो गया। तेरा रह रह के हो रहा है। हां मेरा रह रह के हो रहा है। बड़े बढ़िया बनाउंदा है। सही गल है। किने घंटा दे आ आ चीज मेनू ना अपनी इत्थे वाली किचन दी बहुत घंटा लगदी है। साडे ना इधरो दी ना खुला छड्या होया ते साफ दिखदा भी एक बंदे नु है ना बाहर सामने बना सकदा वीडियो व्लॉग बना ली घंटा ना। ओहो चावल पापा मार दे पे। चावल हो रहे हैं कर दो बट और कट गए। हां तो कट गए। हां थैंक यू। गुड मॉर्निंग फ्रेंड्स। गुड मॉर्निंग।
ਨਵੇਂ ਦਿਨ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਰਾਤੀ ਆਪਾਂ ਰੋਟੀ ਰੋਟੀ ਖਾ ਲਈ ਸੀ ਅਤੇ ਵੀਡੀਓ ਐਡਿਟ ਕਰਨੀ ਸੀ ਜਿਹੜਾ ਤੁਸੀਂ ਵਲੋਗ ਦੇਖਣਾ ਹੈ ਨਾ। ਸੋ ਐਡਿਟ ਕਰਨ ਦੇ ਚੱਕਰ 'ਚ ਸਾਨੂੰ ਰਾਤੀ ਵੱਜ ਗਏ 1:30, ਹੈ ਨਾ। ਅਸੀਂ 1:30 ਵਜੇ ਸੁੱਤਿਆ ਅਤੇ ਫਿਰ ਸਵੇਰੇ ਥੋੜ੍ਹਾ ਜਿਹਾ ਲੇਟ ਉੱਠੇ, ਔਰ ਲੇਟ ਉੱਠ ਕੇ ਹੁਣ ਸਾਡੀ ਟੀ ਟਾਈਮ ਆ, ਔਰ ਨਾਲ ਹੈਗੇ ਆ ਅਵਨੀਤ ਨੇ ਬਣਾਏ ਬੇਸਣ ਵਾਲੀ ਬ੍ਰੈਡ, ਬੇਸਣ ਵਾਲੀ ਬ੍ਰੈਡ ਬਣਾਈ ਹੈ ਅਤੇ ਨਾਲ ਆਪਾਂ ਪੀਵਾਂਗੇ ਚਾਹ। ਤਾਂ ਹੁਣ ਆਪਾਂ ਖਾ ਲਈਏ ਗਰਮਾ ਗਰਮ। ਹਾਂਜੀ, ਮੈਂ ਪੀ ਰਿਹਾ ਕੋਲਡ ਡਰਿੰਕ, ਦੇਖਦੀ ਨਹੀਂ ਪਈ ਹੋਣੀ। ਅਤੇ ਆਪਾਂ ਆ ਗਏ ਹਾਂ ਫਸਟ ਫਲੋਰ 'ਤੇ ਜਿੱਥੇ ਸਾਡਾ ਰੂਮ ਹੈ। ਹੈਲੋ, ਅੱਜ ਆਪਣੇ ਰੂਮ 'ਚ ਬੈਠਾ, ਇਹ ਸਾਡਾ ਰੂਮ ਹੈ ਉੱਪਰ ਵਾਲਾ। ਇੱਧਰ ਟੀ ਵੀ ਹੈ, ਮੈਂ ਵਿਆਹ ਤੋਂ ਪਹਿਲਾਂ ਇੱਥੇ ਰਹਿੰਦਾ ਹੁੰਦਾ ਸੀ, ਕੁੜੀ ਮੈਨੂੰ ਚੰਡੀਗੜ੍ਹ ਲੈ ਗਈ। ਇਹ ਸਾਡੀ ਫੋਟੋ ਆ ਅਤੇ ਇਹ ਕੁਆਰੇ ਹੁੰਦੇ ਦੀ ਫੋਟੋ ਆ, ਮਤਲਬ ਸਾਡਾ ਰੋਕਾ ਹੋਇਆ ਸੀਗਾ ਉਦੋਂ ਦੀ ਫੋਟੋ ਆ ਇਹ। ਤੇ ਇਹ ਸਾਡਾ ਬਸ ਰੂਮ ਹੈ, ਕਿਊਟ ਜਿਹਾ। ਬਾਕੀ ਇਹਨੂੰ ਅਜੇ ਆਪਾਂ ਕਰਨਾ ਹੈ, ਨਹੀਂ ਕੀਤਾ ਪ੍ਰੋਪਰ, ਕਿਉਂਕਿ ਆਪਾਂ ਚਲੋ ਜ਼ਿਆਦਾ ਚੰਡੀਗੜ੍ਹ ਹੁੰਦੇ ਹਾਂ ਤਾਂ ਜਦੋਂ ਅਸੀਂ ਵਾਪਸ ਆਈਦਾ ਆ ਤਾਂ ਅਸੀਂ ਨੀਚੇ ਹੀ ਰਹੀਦਾ ਆ। ਇਹ ਹੈਗਾ ਰੂਮ ਚਲੋ ਸਾਡਾ ਹੀ ਆ, ਬਟ ਅਸੀਂ ਜ਼ਿਆਦਾ ਰਹੀਦਾ ਨੀਚੇ ਆ, ਕਿਉਂਕਿ ਜਿੰਨੇ ਕੁ ਦਿਨ ਆਉਣਾ ਹੁੰਦਾ ਇੱਦਾਂ ਹੁੰਦਾ ਵੀ ਚਲੋ ਫੈਮਿਲੀ ਦੇ ਨਾਲ ਹੀ ਸਪੈਂਡ ਕਰਦੇ ਆ, ਫਿਰ ਆਪਾਂ ਨੀਚੇ ਹੀ ਖਾਈ ਪੀਦਾ ਆ, ਨੀਚੇ ਹੀ ਰਹੀਦਾ ਆ, ਇਕੱਠੇ ਰੋਟੀ ਖਾਈਦੀ ਆ, ਇਕੱਠੇ ਸਭ ਕੁਝ ਕਰੀਦਾ ਆ ਨਾ, ਵੀ ਘੁੰਮੀ ਦਾ ਫਿਰੀ ਦਾ ਵੀ ਇਕੱਠੇ ਹੀ ਆ। ਤੇ ਹੁਣ ਮੈਂ ਕੋਲਡ ਡਰਿੰਕ ਲੈ ਗਿਆ, ਪੀਓਗੇ ਥੋੜੀ ਸਟੀਲ ਦੇ ਗਲਾਸ 'ਚ? ਸਟੀਲ ਦੇ, ਉਹ ਅਮਨੀਤ ਨੇ ਪਾ ਕੇ ਦੇ ਦਿੱਤੀ, ਕਹਿੰਦੀ ਇਹ 'ਚ ਪੀ ਲਾ। ਉਹ ਪੀ ਰਹੀ ਸੀ, ਮੇਰੇ ਹੱਥੋਂ ਖੋਲੀ, ਮਤਲਬ ਪੀਣ ਲੱਗੀ ਸੀ ਅਤੇ ਮੈਂ ਕਿਹਾ ਫੜਾ ਇੱਧਰ, ਪੀ ਲਾ ਪੀ ਲਾ, ਮੈਂ ਅੱਧਾ ਗਲਾਸ ਪੀ ਲਿਆ। ਹੈ ਨਖਰੇ ਕਰਦਾ ਤੂੰ, ਗੱਲ ਬਾਕੀ ਸਾਡੇ ਉੱਪਰ ਕਿਚਨ ਵੀ ਬਣੀ, ਆਪਾਂ ਪ੍ਰੋਪਰ ਤਿਆਰ ਨਹੀਂ ਕੀਤੀ। ਇੱਧਰ ਅਸੀਂ ਸੋਫਾ ਲਾਇਆ, ਇੱਧਰ ਬਾਲਕਨੀ ਹੈ, ਉੱਧਰ ਬਾਹਰ ਜਾਂਦਾ ਵਿਹੜਾ, ਇਹ ਵੈਸੇ ਇੱਕ ਰੂਮ ਹੈ, ਇਹ ਗੁੱਗੂ ਹੈ ਅਤੇ ਇੱਧਰ ਹੈ ਬਾਲਕਾ। ਉਸ ਸਾਈਡ ਕਰੇ ਟੀ ਵੀ ਬਿਲਕੁਲ ਬੰਦ, ਜਦੋਂ ਮੈਂ ਹੁੰਦਾ ਹੀ ਰੋ ਚੱਲਦਾ ਹੁੰਦਾ ਸੀਗਾ ਅਤੇ ਮੈਂ ਲਵਾਈ ਹੁੰਦੀ ਸੀ ਕੇਬਲ, ਅਤੇ ਆਰਾਮ ਨਾਲ ਫਿਲਮਾਂ ਫੁਲਮਾਂ ਦੇਖਦਾ ਸੀ ਮੈਂ। ਉਹ ਕਰਿਓ ਪਰਦਾ ਸਾਈਡ ਕਰਿਓ। ਵਿਊ ਚੈੱਕ ਕਰੀਏ, ਵਿਊ ਵਾਹ। ਉਹ ਸਾਹਮਣੇ ਸਾਡੇ ਡੇਰੀ ਹੈ, ਉਹ ਵਾਲੀ, ਉਹ ਪੱਠੇ ਪੁੱਠੇ ਲੱਦਦੇ ਪਏ ਆ, ਕੱਢਦੇ ਪਏ ਨਾ, ਹਾਂ ਟੋਕੇ 'ਚ ਕੁਤਰਦੇ ਪਏ। ਹਾਂ, ਆਹ ਸਾਡੀ ਬਾਲਕਨੀ ਹੈ, ਉਹ ਸਾਡਾ ਫਰੰਟ ਹੈ, ਨਹੀਂ ਆਉਂਦੇ ਕੱਲੇ ਕੱਲੇ ਲੱਗਦਾ ਨਾ, ਫਿਰ ਰਿਹਾ ਨਹੀਂ ਜਾਂਦਾ ਅਤੇ ਫਿਰ ਵੈਸੇ ਵੀ ਆਪਾਂ ਨੀਚੇ ਰਹੀਦਾ। ਅਤੇ ਬਾਕੀ ਆਪਾਂ ਜਦੋਂ ਹੁਣ ਸੋਚਿਆ ਕਿ ਇਹਨੂੰ ਥੋੜ੍ਹਾ ਬਹੁਤਾ ਤਿਆਰ ਕਰਾਵਾਂਗੇ, ਹੈ ਨਾ, ਥੋੜ੍ਹਾ ਡੈਕੋਰੇਟ ਕਰਾਂਗੇ। ਸੋ ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੇ ਤੋਂ ਅਗਲੇ ਵਲੋਗ 'ਚ, ਨਹੀਂ ਨਹੀਂ ਨੈਕਸਟ ਵਲੋਗ 'ਚ। ਅਤੇ ਉਹ ਪਿੱਛੇ ਤੇਰੇ ਵਰਗਾ ਬਾਂਦਰ, ਦੇਖੋ ਹੁਣ, ਹਾਂ ਹੁਣ ਆਪਾਂ ਮਿਲਾਂਗੇ ਨੈਕਸਟ ਵਲੋਗ 'ਚ। ਉਦੋਂ ਤੱਕ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤੇ ਹੁਣ ਨੈਕਸਟ ਵਲੌਗ 'ਚ, ਉਦੋਂ ਤੱਕ ਲਈ ਬਾਬਾ ਐਂਡ ਟੇਕ ਕੇਅਰ।